भारतीय किसान यूनियन राजेवाल दी पिंड थूही दी इकाई दा पिंड वासियां दे वल्लों पिंड पहुंचण ते जित के आए किसानां दा फुल्लां दी वर्खा करके स्वागत कीता गया ते जित दी खुशी दे विच लड्डू वंडे गए। किसानां दी इह वड्डी जित होई आ इतिहास दे विच पहली बार संसद दे विच पास होए बिल लागू होण तों पहलां रद्द हो गए। पिंड वासियां दे वल्लों गुरु घर जा के अरदास कीती जा रही है अते सारयां दा धन्नवाद कीता जा रहा है। अज जी बहुत खुशी दा दिन आ, किसान मजदूर एकता की जित हुई आ, मोदी का हंकार टुटिया, हंकार बड़े बड़े का टुटिया, पहला रावण का टुटिया सीगा ते अगे तो इन्हां नूं पता लग गया पंजाब यूपी हरियाणे दे नाल पंगा लैण दा की हाल हुंदा। अज बहुत खुशी का दिन आ, साडे नगर दे विच बहुत खुशी का माहौल आ जी, तो असी सारे नगर वालों तो पंचायत वालों बधाई दिंदे आ। ਉਹ ਸਾਡੇ ਕਿਸਾਨਾਂ ਲਈ ਕੋਈ ਵੱਡੀ ਮੁਸੀਬਤ ਨਹੀਂ ਸੀ, ਇਹ ਆਮ ਲੋਕਾਂ ਲਈ ਮੁਸੀਬਤ ਹੈ ਜਿਹੜੇ ਉੱਥੇ ਰਜਵਾੜੇ ਨੇ, ਦਿੱਲੀ ਬੈਠੇ ਨੇ। ਕਿਸਾਨ ਤਾਂ ਪਹਿਲਾਂ ਵੀ ਮੋਟਰਾਂ 'ਤੇ ਸੌਂਦੇ ਨੇ, ਹੁਣ ਵੀ ਬਾਂਡਰਾਂ ਦੇ ਮੋਟਰਾਂ ਵਾਂਗ ਸੁੱਤੇ ਰਹੇ ਨੇ। ਇਹਨਾਂ ਨੂੰ ਤਾਂ ਕੋਈ ਆਸਰੇ ਨਹੀਂ ਹੈਗਾ, ਜਿੰਨਾ ਮੀਂਹ ਜਾਵੇ ਬਾਲ ਜਾਵੇ। ਸਾਨੂੰ ਤਾਂ ਇਹੀ ਆ ਵੀ ਅਸੀਂ ਜੰਗ ਜਿੱਤ ਕੇ ਮੁੜਨੀ ਸੀ। ਇਹਨਾਂ ਨੂੰ ਐਂ ਤੀ ਚਲੇ ਜਾਣਗੇ, ਪਤਾ ਨਹੀਂ ਇੱਥੇ ਪਾਲੇ ਤੋਂ ਡਰਦੇ ਮਾਰੇ ਚਲੇ ਜਾਣਗੇ ਜਾਂ ਗਰਮੀ ਤੋਂ ਡਰਦੇ ਮਾਰੇ ਚਲੇ ਜਾਣਗੇ। ਕਿਸਾਨ ਤਾਂ ਪਹਿਲਾਂ ਹੀ ਖੇਤਾਂ 'ਚ ਠੰਡ ਦੀ ਮਾਰ ਵੀ ਝੱਲ ਲੈਂਦਾ, ਗਰਮੀ ਦੀ ਮਾਰ ਵੀ ਝੱਲਦਾ। ਪਰ ਮੋਦੀ ਨੂੰ ਇਹ ਪਹਿਲੀ ਵਾਰ ਪਤਾ ਲੱਗਿਆ ਕਿਸਾਨਾਂ ਨਾਲ ਐਡਾ ਬੜਾ ਪੰਗਾ ਲੈ ਕੇ ਉਹਦੀ ਗਰਦਨ 'ਤੇ ਗੋਡਾ ਧਰ ਕੇ ਜਾਂ ਕਿਸਾਨਾਂ ਦੇ ਬਿੱਲ ਵਾਪਸ ਹੋਏ ਨੇ, ਨਾ ਮੁੜ ਕੇ ਹੋਏ ਇਸ ਗੱਲ ਨੂੰ ਝਾਕੂਗਾ ਨਾ ਹੀ ਕਿਸਾਨ। ਇਹ ਤਾਂ ਇੱਕ ਸੁੱਟੀ 'ਤੇ ਆਏ ਨੇ ਕਿਸਾਨ, ਅਜੇ ਜੇ ਦੁਬਾਰਾ ਉਹਨੇ ਪੰਗਾ ਲੈ ਲਿਆ ਤਾਂ 5-4 ਸਾਲ ਲਈ ਪੱਕੇ ਤੌਰ 'ਤੇ ਮੋਦੀ ਦੇ ਧਰਨ 'ਤੇ ਗੋਡਾ ਧਰ ਕੇ ਬੈਠਾਂਗੇ। ਇਹ ਜਿੱਤ ਤਾਂ ਜੀ ਸਾਡੇ ਗੁਰੂ ਮਹਾਰਾਜ ਦੀ ਹੈ, ਉਹਨਾਂ ਨੇ ਪਹਿਲਾਂ ਆਪਦਾ ਸਰਬੰਸ ਵਾਰਿਆ, ਗੁਰੂਆਂ ਨੇ ਸਾਡਿਆਂ ਨੇ, ਉਹਨਾਂ ਦੇ ਪੂਰਨੇ 'ਤੇ ਅਸੀਂ ਚੱਲਿਆ ਜੀ। ਜੋ ਇਹ ਮੋਦੀ ਸਾਹਿਬ ਕਹਿੰਦੇ ਨੇ ਉਹਨਾਂ ਦੇ ਗਰੇਵਾਲ ਸਾਹਿਬ ਵੀ ਉਹ ਮੰਨ ਗਏ, ਮੰਨੇ ਨਹੀਂ ਇਹ ਮਨਾਏ ਨੇ ਜੀ। 750-750 ਸਾਡਾ ਕਿਸਾਨ ਸ਼ਹੀਦ ਹੋਇਆ ਤਾਂ ਜਾ ਕੇ ਸ਼ਹੀਦੀਆਂ ਦੇ ਕੇ ਆਪਾਂ ਨੇ ਜਿੱਤ ਪ੍ਰਾਪਤ ਕਰੀ ਹੈ। ਇਹ ਨਹੀਂ ਹੈਗਾ ਵੀ ਮੋਦੀ ਮੰਨਿਆ, ਇਹ ਮਨਾਇਆ ਜੀ ਕਿਸਾਨਾਂ ਨੇ, ਕਿਸਾਨਾਂ ਦੇ ਏਕੇ 'ਚ, ਭਾਰਤ ਦੇ ਕਿਸਾਨਾਂ ਦਾ ਏਕਾ ਸੀ ਸਾਰਿਆਂ ਦਾ, ਤਾਂ ਜਾ ਕੇ ਇਹ ਮੰਨਿਆ। ਸਾਡੇ ਗੁਰੂ ਸਾਹਿਬ ਦਾ ਇੱਕਣੇ ਹੌਂਸਲਾ ਰਹੇ ਸਾਡੇ 'ਤੇ, ਸਿਰ 'ਤੇ ਹੱਥ ਰੱਖੇ ਤਾਂ ਜੋ ਅਸੀਂ ਅਸੀਂ ਜਾਂ ਜਿੱਤਾਂ ਹਜੇ ਹੋਰ ਵੀ ਜਿੱਤਦੇ ਰਹੀਏ, ਤਾਂ ਜੋ ਸਾਨੂੰ ਜੋ ਪੰਜਾਬ ਨੂੰ ਜਾਂ ਹਰਿਆਣੇ ਨੂੰ ਜਾਂ ਸਾਡੇ ਦੇਸ਼ ਨੂੰ ਜੋ ਵੀ ਕੋਈ ਲੁੱਟਣ ਨੂੰ ਫਿਰਦਾ, ਅਸੀਂ ਲੁੱਟਣ ਨਾ ਦਈਏ ਉਹਨੂੰ, ਆਪਦੇ ਕਿਸਾਨਾਂ ਨੂੰ, ਆਪਦੇ ਮਜ਼ਦੂਰਾਂ ਨੂੰ, ਸਾਰਿਆਂ ਨੂੰ ਬਚਾ ਸਕੀਏ ਜੀ। ਲੱਗਣਗੇ ਜੀ ਇਹ ਜਿਹੜੇ ਹਾਲਾਤ ਹੋ ਰਹੇ ਨੇ ਜੀ, ਹੁਣ ਜਿਹੜੇ ਲੋਕ ਇੰਨੇ ਦੁਖੀ ਹੋ ਰਹੇ ਨੇ, ਨਹੀਂ ਕੋਈ ਬੋਲਦਾ, ਸਿਰਫ ਕਿਸਾਨਾਂ ਨੂੰ ਮੂਹਰੇ ਕਰਕੇ ਬੋਲਿਆ ਜਾਂਦਾ, ਪਰ ਇਹ ਆਉਣ ਵਾਲੇ ਸਮੇਂ 'ਚ ਹਰ ਇੱਕ ਨੇ ਦੁਖੀ ਹੋਣਾ ਹੈ। ਜੇ ਨਾਲ ਕਿਸਾਨਾਂ ਦਾ ਇੱਕਾ ਰਹੂਗਾ ਤਾਂ ਇਹ ਜੰਗਾਂ ਇੱਕਣੇ ਜਿੱਤਦੇ ਰਹਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ 'ਤੇ ਇੱਕਣੇ ਮਿਹਰ ਭਰਿਆ ਹੱਥ ਰੱਖਣ। ਪਿੰਡ ਥੂਹੀ ਦੇ ਰਾਜੇਵਾਲ ਯੂਨੀਅਨ ਦੇ ਪ੍ਰਧਾਨ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਨਗਰ ਨੇ ਸਹਿਯੋਗ ਦਿੱਤਾ ਅਤੇ ਗੁਰੂ ਮਹਾਰਾਜ ਦਾ ਧੰਨਵਾਦ ਹੈ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਜਿੱਤਾਂ ਜਿੱਤ ਕੇ ਆਏ ਹਾਂ, ਜੰਗ ਜਿੱਤ ਕੇ ਜੀ। ਹਾਂਜੀ ਇਹ ਜਿੱਤ ਆ ਜੀ, ਜਿਹੜੀ ਕਹਿਣ ਦਾ ਮਤਲਬ ਵੀ ਜਿੱਦਾਂ ਫੌਜਾਂ ਆਪਣੀਆਂ ਜੰਗ ਜਿੱਤ ਕੇ ਆਉਂਦੀਆਂ ਨੇ, ਉਦੋਂ ਵੀ ਭਾਰੀ ਜਿੱਤ ਆ, ਕਿਉਂਕਿ ਫੌਜਾਂ ਕੋਲ ਤਾਂ ਆਪਣਾ ਸਮਾਨ ਹੁੰਦਾ ਲੜਾਈਆਂ ਲੜਨ ਨੂੰ। ਇਹ ਜੱਟ ਕਿਸਾਨ ਜਿਹੜੇ ਸਾਡੇ ਦੇਸੀ ਜਾ ਕੇ ਮੋਰਚੇ ਡਟ ਕੇ ਬੈਠ ਗਏ, ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਵੀ ਕੀ ਹੋਊਗਾ। ਵੈਸੇ ਜਿੱਥੇ ਸਾਡੇ ਪੰਜਾਬੀ ਬੈਠ ਜਾਣ ਉਹ ਜਿੱਤ ਕਰਕੇ ਹੀ ਆਏ ਨੇ ਅੱਜ ਤੱਕ, ਇਹ ਸਾਡਾ ਇਤਿਹਾਸ ਦੱਸਦਾ, ਕਿਉਂਕਿ ਪੰਜਾਬੀਆਂ ਨੇ ਕਦੇ ਹਾਰ ਦਾ ਮੂੰਹ ਨਹੀਂ ਦੇਖਿਆ। ਚਾਹੇ ਉਹ ਜੰਗ ਦੇ ਮੈਦਾਨ 'ਚ ਚਲੇ ਜਾਣ, ਚਲੇ ਉਹ ਖੇਡ ਦੇ ਮੈਦਾਨ 'ਚ ਚਲੇ ਜਾਣ, ਚਾਹੇ ਉਹ ਬਾਰਡਰਾਂ 'ਤੇ ਬੈਠਣ, ਚਾਹੇ ਕਿਸਾਨੀ ਮੋਰਚੇ ਲਈ, ਪਹਿਲਾਂ ਵੀ ਸਾਡੇ ਜੋ ਵਾਰਸ ਦੱਸ ਰਹੇ ਨੇ ਅਸੀਂ ਜਿੱਤਾਂ ਹੀ ਹਾਸਲ ਕੀਤੀਆਂ ਔਰ ਆਪਣੇ ਹੱਕਾਂ ਲਈ ਅਸੀਂ ਡਟ ਕੇ ਲੜਾਂਗੇ ਔਰ ਜਿੱਤਾਂ ਹਾਸਲ ਕਰਦੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਠੀਕ ਜੀ, ਕੀ ਕਹਿਣਾ ਚਾਹੁੰਦੇ ਸਰ? ਮੈਂ ਪ੍ਰਧਾਨ ਦਦਾਰ ਸਿੰਘ ਪਿੰਡ ਥੂਹੀ ਕਿਸਾਨ ਯੂਨੀਅਨ ਰਾਜੇਵਾਲ, ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਜਾ ਕੇ ਪਹਿਰਾ ਦਿੱਤਾ, ਬਹੁਤ ਔਖੇ ਗਿਆ, ਰੋਕੇ ਬਥੇਰੇ ਪਰ ਰੁਕਦੇ ਕਿੱਥੇ ਨੇ, ਰੁਕਣ ਵਾਲੇ ਤਾਂ ਹੈ ਨਹੀਂ, ਤਾਂ ਪੰਚਾਇਤਾਂ ਨੇ ਬਹੁਤ ਸਾਨੂੰ, ਸਾਡੀ ਪੰਚਾਇਤ ਨੇ ਤਾਂ ਬਾਹਲਾ ਸਾਥ ਦਿੱਤਾ, ਤਾਂ ਹੀ ਇਹ ਕੰਮ ਸਿਰੇ ਚੜਿਆ। ਜੇ ਪੰਚਾਇਤਾਂ ਨਾਲ ਲੱਗੀਆਂ ਨੇ, ਜੇ ਪੰਚਾਇਤਾਂ ਵੀ ਨਾ ਲੱਗਣ ਫਿਰ ਤਾਂ ਇਹ ਕਰਦਾ ਨਹੀਂ। ਸਾਰੇ ਪਿੰਡ ਦਾ, ਪੰਜਾਬ ਦਾ, ਹਿੰਦੁਸਤਾਨ ਦਾ ਹੀ ਬਹੁਤ ਚੜ੍ਹਾਈ ਹੈ, ਚੜ੍ਹਾਈ ਉਹ ਹੁੰਦੀ ਰਹੇ, ਗੁਰੂਆਂ ਨੇ ਕਰੀ ਹੈ, ਗੁਰੂਆਂ ਨੂੰ ਇਹ ਅਸੀਂ ਮੰਨ ਰਹੇ। ਦੇਖੋ ਜੀ ਇਹ ਜਿੱਤ ਬਹੁਤ ਵੱਡੀ ਜਿੱਤ ਆ ਕਿਸਾਨ ਭਰਾਵਾਂ ਦੀ, ਸਭ ਤੋਂ ਵੱਡੀ ਪ੍ਰਾਪਤੀ ਇਹ ਆ ਵੀ ਸਾਰੇ ਕਿਸਾਨ ਵੀਰਾਂ ਦਾ ਇੱਕ ਆ, ਅਤੇ ਸਾਡੇ ਪਿੰਡ ਵੱਲੋਂ ਵੀ ਬਹੁਤ ਸਹਿਯੋਗ, ਸ਼ੁਰੂ ਤੋਂ ਐਂਡ ਤੱਕ ਅਸੀਂ ਉੱਥੇ ਰਹੇ ਹਾਂ, ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਜਿਹ 'ਚ ਪੰਚਾਇਤਾਂ ਦਾ ਯੋਗਦਾਨ ਵੀ ਆ ਔਰ ਸਾਰੇ ਕਿਸਾਨ ਭਰਾਵਾਂ ਦਾ, ਮਜ਼ਦੂਰਾਂ ਦਾ, ਸਭ ਦਾ ਯੋਗਦਾਨ ਆ, ਇੱਕ ਬਹੁਤ ਹੀ ਵੱਡੀ ਪ੍ਰਾਪਤੀ ਆ। ਅਸੀਂ ਆਪਣੇ ਪਿੰਡ ਵੱਲੋਂ, ਇਲਾਕੇ ਵੱਲੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਅਤੇ ਸਮੁੱਚੀ ਕਿਸਾਨ ਯੂਨੀਅਨ ਨੂੰ, ਸਾਰੇ ਜੋ ਕਿਸਾਨ ਮੋਰਚਾ ਉਹਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਤਨਦੇਹੀ ਨਾਲ ਇਹ ਜਿੱਤ ਪ੍ਰਾਪਤ ਕੀਤੀ। ਬਿਲਕੁਲ ਨਹੀਂ ਆਉਣਾ ਚਾਹੀਦਾ ਜੀ ਕਿਸਾਨ, ਕਾਰਨ ਇਹ ਆ ਵੀ ਫਿਰ ਤਾਂ ਧੜੇਬੰਦੀ 'ਚ ਆ ਜਾਂਗੇ। ਹੁਣ ਸਾਰੇ ਕਿਸਾਨ ਭਰਾ ਇੱਕ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਹੋਇਆ। ਜੇ ਕਿਸੇ ਵੀ ਕੋਈ ਆਪਾਂ ਧੜੇਬੰਦੀ ਬਣਾ ਕੇ ਖੜ ਜਾਂਦੇ ਹਾਂ, ਕੋਈ ਕਿਸੇ ਪਾਸੇ ਜਾਊਗਾ, ਕੋਈ ਕਿਸੇ ਪਾਸੇ, ਕਿਸਾਨ ਭਰਾਵਾਂ ਨੂੰ ਬੇਨਤੀ ਵੀ ਕਰਦੇ ਹਾਂ ਔਰ ਇਹ ਜ਼ਰੂਰੀ ਵੀ ਚਾਹੀਦਾ ਵੀ
ਸਾਨੂੰ ਜਿਵੇਂ ਅਸੀਂ ਇੱਕ ਆ ਉਵੇਂ ਇੱਕ ਆ ਰਹੇ, ਕੋਈ ਚੋਣਾਂ 'ਚ ਨਹੀਂ ਆਉਣਾ ਚਾਹੀਦਾ। ਹਾਂਜੀ ਵੀਰ ਜੀ, ਕਿਵੇਂ ਦੇਖਦੇ ਹੋ ਜਿੱਤ ਦੇ ਮਾਇਨੇ ਕੀ ਨੇ ਤੁਹਾਡੀ ਨਿਗਾਹ 'ਚ? ਜਿੱਦੇ ਮਾਇਨੇ ਬਹੁਤ ਦਰਪੇਸ਼ ਚੁਣੌਤੀਆਂ ਆਈਆਂ ਕਿਸਾਨਾਂ ਨੂੰ, ਜੋ ਕਿਸਾਨਾਂ ਨੇ ਕਿ ਆਪਣੀ ਮਿਹਨਤ ਸਦਕਾ ਸਾਰੀਆਂ ਚੁਣੌਤੀਆਂ ਨੂੰ ਪਾਰ ਕਰਕੇ ਹੀ ਇਹ ਜਿੱਤ ਹਾਸਲ ਕੀਤੀ ਆ। ਬਹੁਤ ਵੱਡੀ ਜਿੱਤ ਹੈ ਇਹ ਭਾਰਤ ਦੇ ਇਤਿਹਾਸ ਦੇ ਵਿੱਚ। ਭਾਰਤ ਦੀ ਸਰਕਾਰ ਨੂੰ ਆਪਣੇ ਹੀ ਪਾਸ ਕੀਤੇ ਬਿੱਲਾਂ ਨੂੰ ਦੁਬਾਰਾ ਤੋਂ ਇੱਕ ਬਿੱਲ ਲਿਆ ਕੇ ਉਸ ਮਤੇ ਨੂੰ ਕੈਂਸਲ ਕਰਵਾਉਣਾ ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੈ ਇਹ। ਅਤੇ ਲਿਖਤੀ ਰੂਪ ਦੇ ਵਿੱਚ ਕਿਸਾਨਾਂ ਨੂੰ ਵੈਸੇ ਕਿ ਤੁਹਾਨੂੰ ਦੱਸਣਾ ਚਾਹੁੰਦਾ, ਇਹ ਆਪਣਾ ਜਿਹੜਾ ਧਰਨਾ ਇਹ ਸਥਗਿਤ ਕੀਤਾ ਗਿਆ ਇਹ। ਕੱਲ੍ਹ ਨੂੰ ਫਿਰ ਵੀ ਜੇ ਸਰਕਾਰ ਸਾਡੇ ਨਾਲ ਕੋਈ ਚਲਾਕੀ ਚੁਸ ਚਲਾਕੀ ਖੇਡਦੀ, ਅਸੀਂ ਦੁਬਾਰਾ ਵੀ ਧਰਨਾ ਲਾ ਸਕਦੇ ਹਾਂ। ਮਤਲਬ ਅਸੀਂ ਸਥਗਿਤ ਕੀਤਾ ਇਹ ਧਰਨਾ। ਖੁਸ਼ੀ ਅੱਜ? ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅਤੇ ਪਹਿਲਾਂ ਆਪਣੇ ਨਗਰ ਦੇ ਵਿੱਚ ਕੁਲਦੀਪ ਸਿੰਘ, ਮਕੰਦ ਸਿੰਘ, ਇੱਕ ਆਪਣਾ ਰਣੀਆ, ਦੀਪਾ, ਇਹ 4-5 ਗੁਰੂ ਵੀਰਾਂ ਨੇ ਆਪਣੇ ਨੇ ਬਹੁਤ ਤਨਦੇਹੀ ਨਾਲ ਉੱਥੇ ਸੇਵਾ ਕੀਤੀ ਆ। ਖੈਰ, ਇੱਥੇ ਗੱਲ ਤਾਂ ਹੈ ਕਿ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਸੰਸਦ ਵੱਲੋਂ ਪਾਸ ਕੀਤੇ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਸਰਕਾਰ ਨੂੰ ਰੱਦ ਕਰਨੇ ਪਏ ਹੋਣ। ਨਾਭਾ ਤੋਂ ਗੁਰਤੇਜ ਸਿੰਘ ਥੂਹੀ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com ਕਾਨੂੰਨ ਜਾਇਦਾਦ ਦਾ।